ਤੇ ਜਿਹੜਾ ਹੁਣ ਜਿੱਦਾਂ ਤੁਹਾਡਾ ਪਰਚੀ ਸਿਸਟਮ ਆ ਹਾਂਜੀ ਇਹ ਜਿਹੜਾ ਤੁਸੀਂ ਪਰਚੀ ਕੱਟਦੇ ਕਿੱਥੇ ਜਾਂਦਾ ਪੈਸਾ ਇਹ ਰੱਬਾ ਸਰੀ ਹੈ ਸਾ ਮਤਲਬ ਵੀ ਡਾਕਟਰ ਡਾਕਟਰ ਦੀ ਨੋਬਤ ਮਤਲਬ ਬਹੁਤ ਇੱਥੇ ਦਿੱਕਤ ਹੁੰਦੀ ਹੈ ਕੋਈ ਪੇਸ਼ੈਂਟ ਜਿੱਦਾਂ ਹੋ ਜਾਵੇ ਨਾ ਡਿਸਪੈਂਸਰੀ ਵਗੈਰਾ ਹੋਸਪੀਟਲ ਹਾਂ ਉਹ ਨਹੀਂ ਹੈਗਾ ਇੱਥੇ ਕੋਈ ਮੈਡੀਕਲ ਸਟੋਰ ਕੋਈ ਨਾ ਮੈਡੀਕਲ ਸਟੋਰ ਵੀ ਕੋਈ ਨਹੀਂ ਇੱਥੇ ਇੱਥੇ ਜ਼ਮੀਨ ਲੈਣੀ ਹੋਵੇ ਤਾਂ ਜ਼ਮੀਨ ਦਾ ਰੇਟ ਕੀ ਆ ਰੋਡ ਤੇ ਤੁਹਾਨੂੰ ਉਦਾਂ ਕੋਈ ਰੇਟ ਅਲੱਗ ਮਿਲੂਗਾ ਯਾਨੀ ਕਿ ਸਾਈਡ ਨੂੰ ਲੈਣੀ ਹੋਵੇ ਪਿੱਛੇ ਨੂੰ ਅਲੱਗ ਮਿਲੂਗਾ ਰੇਟ ਇਹ ਇੱਕੋ ਦਿਨ ਲਈ ਵੈਲਿਡ ਹੋਣੀ ਆ ਇੱਕੋ ਦਿਨ ਲਈ 24 ਘੰਟੇ ਜਿੱਦਾਂ 24 ਘੰਟੇ ਲਈ ਹਾਂਜੀ ਗੱਡੀ ਦੀ ਜ਼ਿਆਦਾ ਹੈਗੀ ਤਾਂ ਜ਼ਿਆਦਾ ਹੁਣ ਜੋ ਉਹਨਾਂ ਨੇ ਨਿਰਧਾਰਿਤ ਕੀਤੀ ਹੈ ਜੀ ਲਓ ਜੀ ਫੂਡ ਲਾਤੇ ਇੱਥੇ ਭਿੱਜਣ ਨਾਲੋਂ ਲੈ ਬਈ ਤੁਹਾਨੂੰ ਖੱਡ ਦਾ ਨਜ਼ਾਰਾ ਦਿਖਾਉਣੇ ਅੱਗੇ ਅੱਗੇ ਓਹੋ ਹਾਂ ਪ੍ਰੋਬਲਮ ਆ ਇੱਥੇ ਆਫ ਰੋਡ ਸਾਡੇ ਦੇ ਵਿੱਚ ਹੈਗੇ ਪੱਥਰ ਉਹ ਪੱਥਰਾਂ ਤੋਂ ਬਾਈਕ ਹਲਕੀ ਹਲਕੀ ਖਿਸਕਦੀ ਪਈ ਆ ਲੈ ਬਈ ਮਨਦੀਪ ਆਹ ਰੋਡ ਦੀ ਮੈਂ ਵੀਡੀਓ ਬਣਾਈ ਸੀ ਪਹਿਲਾਂ ਕੁਛ ਚਿਰ ਪਹਿਲਾਂ ਇਹ ਰੋਡ ਦਾ ਨਜ਼ਾਰਾ ਇਹ ਆ ਵੀ ਇਸ ਵੇਲੇ ਇੱਥੇ ਗਰਮੀ ਲੱਗਦੀ ਨਾ ਹਾਂਜੀ ਧੁੱਪ ਆ ਆਹ ਦੇਖੀ ਅੱਗੇ ਤੂੰ ਕਹੂੰਗਾ ਯਾਰ ਗੱਲ ਹੈ ਕੀ ਦੇਖ ਜੰਗਲ ਪਰ ਗੱਡੀ ਚਾਉਣ ਦਾ ਨਹੀਂ ਨਜ਼ਾਰਾ ਹਾਂ ਗੱਡੀ ਚਾਉਣ ਦਾ ਨਜ਼ਾਰਾ ਹੀ ਨਹੀਂ ਬਿਲਕੁਲ ਵੀ ਮੋਟਰਸਾਈਕਲ ਤੇ ਹੀ ਆ ਹਾਂ ਆਹ ਦੇਖ ਤੂੰ ਟੈਂਪਰੇਚਰ ਘੱਟੋ ਘੱਟ ਨਹੀਂ ਤਾਂ 3-4 ਡਿਗਰੀ ਦਾ ਫਰਕ ਆ ਅੰਦਰ ਜ਼ਿਆਦਾ ਹੀ ਜ਼ਿਆਦਾ ਹੀ ਜ਼ਿਆਦਾ ਹੀ ਆਹ ਠੰਡ ਲੱਗਦੀ ਆ ਹਾਂ ਠੰਡ ਲੱਗਣ ਲੱਗ ਪਈ ਹੁੰਦੇ ਸਾਰੇ ਤੁਸੀਂ ਤਾਂ ਚਲੋ ਤੁਸੀਂ ਵੀ ਟੀ ਸ਼ਰਟ ਪਾਈ ਬਾਹਾਂ ਠੰਡ ਲੱਗਦੀ ਮਤਲਬ ਇਹ ਤੋਂ ਹੁੰਦਾ ਵੀ ਦੇਖ ਲਓ ਰੁੱਖ ਲਗਾਓ ਹਾਂ ਹਾਂ ਬਿਲਕੁਲ ਬਿਲਕੁਲ ਪਰ ਆਪਣੇ ਹੁਸ਼ਿਆਰਪੁਰ ਏਰੀਆ ਜਿਹਾ ਇੱਧਰਲੇ ਪਾਸੇ ਜ਼ਿਆਦਾ ਰੁੱਖ ਆ ਬਹੁਤ ਆ ਇੱਧਰ ਬਹੁਤ ਆ ਇੱਧਰ ਬਿਲਕੁਲ ਇਹੀ ਕਰਕੇ ਤਾਂ ਚੰਗਾ ਲੱਗਦਾ ਇਹ ਏਰੀਆ ਇੱਧਰ ਨੂੰ ਲੋਕੀ ਤਾਂ ਹੁਸ਼ਿਆਰਪੁਰ ਦੇਖੋ ਤਾਂ ਬਿਲਕੁਲ ਹੀ ਪੂਰਾ ਐਂ ਟਕਿਆ ਪਿਆ ਮੰਜਾ ਡਾ ਕੇ ਸਾਰਾ ਦਿਨ ਬੈਠੇ ਰਹੋ ਬਵਾਈ ਤੇ ਸਹੀ ਗੱਲ ਆ ਯਾਰ ਗਿਆ ਚੌਂਕ ਜਿਹੜਾ ਇੱਧਰ ਨੂੰ ਜਾਂਦਾ ਹਰਿਆਣੇ ਨੂੰ ਅਤੇ ਇੱਧਰ ਜਿਹੜਾ ਜਾਂਦਾ ਆ ਕਮਾਈ ਦੇਵੀ ਹਾਂ ਕਮਾਈ ਦੇਵੀ ਰਾਮ ਟਟਵਾਲੀ ਇੱਥੇ ਲਾਗੇ ਰਾਮ ਟਟਵਾਲੀ ਪੈਂਦਾ ਚਲੋ ਬੜੀ ਵਾਰੀ ਮੈਂ ਇਸ ਚੌਂਕ 'ਤੇ ਨਾ ਲੰਘਦੇ ਹੋਏ ਦਿਖਾਇਆ ਸਾਰੇ ਵਿਊਰਸ ਨੂੰ ਕਿ ਵੀ ਇੱਧਰ ਨੂੰ ਕੂਕਾ ਨੇੜ ਆ ਪਰ ਅੱਜ ਦਿਖਾਉਂਦੇ ਹਾਂ ਵੀ ਕਿੱਥੋਂ ਕੁ ਮੁੜਨਾ ਆ ਅਤੇ ਕੂਕਾ ਨੇੜ ਹੈਗਾ ਆ ਇੱਥੋਂ 11 ਕਿਲੋਮੀਟਰ ਇਸ ਚੌਂਕ ਤੋਂ ਜਿਹੜਾ ਤੁਹਾਨੂੰ ਪਿੱਛੇ ਚੌਂਕ ਦਿਖਾਇਆ 11-12 ਕਿਲੋਮੀਟਰ ਆ ਉੱਥੇ ਬੋਰਡ ਲੱਗਾ ਦੇ ਜਾਣਾ ਹੋਰ ਅੱਗੇ ਆਇਆ ਇੱਧਰ ਕੂਕਾਨੇਟ ਲੈਫਟ ਸਾਈਡ ਨੂੰ 11 ਕਿਲੋਮੀਟਰ ਦੌਲਤਪੁਰ ਸਿੱਧਾ 22 ਢੋਲਵਾਹਾ ਇੱਧਰ ਨੂੰ ਢੋਲਵਾਹਾ ਹੀ ਆ ਇਹ ਠੀਕ ਆ ਆ ਰਿਹਾ ਜੀ ਇੱਥੋਂ ਆਪਾਂ ਲੈਣਾ ਲੈਫਟ ਕਿਹਦੇ ਆਈਲੈਂਡ ਦੇ ਬੋਰਡ ਇੱਥੇ ਵੀ ਲੱਗੇ ਪੰਜਾਬ ਦਾ ਇਲਾਕਾ ਪੂਰਾ ਇਹ ਪ੍ਰਾਊਡ ਫੀਲਿੰਗ ਪੂਰੀ ਹੁੰਦੀ ਆ ਪੰਜਾਬ 'ਚ ਘੁੰਮਦੇ ਆਪਾਂ ਹਿਮਾਚਲ 'ਚ ਜਾ ਕੇ ਹਿਮਾਚਲ 'ਚ ਜਾ ਕੇ ਉਹ ਚਲੋ ਠੀਕ ਆ ਆਪਣਾ ਦੇਸ਼ ਦਾ ਇੱਕ ਸਟੇਟ ਆ ਦੇਸ਼ ਦੀ ਪਰ ਜਿਸ ਜਗ੍ਹਾ ਤੇ ਬੰਦਾ ਰਹਿੰਦਾ ਆ ਨਾ ਸਟੇਟ 'ਚ ਲਾਗੇ ਆ ਘੰਟੇ ਜਾ ਜਾਂਦਾ ਬੰਦਾ ਹਾਂ ਦੇਖੇ ਇੱਧਰ ਢੋਲਵਾਹਾ ਉੱਧਰ ਵੀ ਢੋਲਵਾਹਾ ਅੱਡਾ ਜਨੌੜੀ ਅੱਡਾ ਅੱਗੇ ਜਾ ਕੇ ਪਿੱਛੇ ਪਿਛਲੇ ਪਾਸੇ ਇੱਥੇ ਆਪਣਾ ਪੰਜ ਆ ਹਾਂ ਆਪਣਾ ਪੰਜ ਆ ਬਿਲਕੁਲ ਲੇਟ ਫੇਟ ਰਾਤ ਬਰਾਤ ਕੋਈ ਚੱਕਰ ਨਹੀਂ ਰਾਈਟ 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 ਇੱਕ ਜਗ੍ਹਾ ਅੱਗੇ ਜਾ ਕੇ ਨਾ ਬਹੁਤ ਸੋਹਣਾ ਵਿਊ ਦੀਦਾ ਪਹਾੜੀਆਂ ਦਾ ਹਿਮਾਚਲ ਦੀਆਂ ਪਹਾੜੀਆਂ ਦਾ ਅਤੇ ਉਹ ਦੇਖ ਕੇ ਤਾਂ ਨਜ਼ਾਰਾ ਹੀ ਆ ਜਾਂਦਾ ਆ ਦੇ ਇੱਥੋਂ ਕਾਫ਼ੀ ਜਿਹੜੀਆਂ ਉੱਚੀਆਂ ਪਹਾੜੀਆਂ ਦੀਦੀਆਂ ਸਾਨੂੰ ਅੱਗੇ ਉਹ ਦੇਖੋ ਹਿਮਾਚਲ ਦੀਆਂ ਪਹਾੜੀਆਂ ਮਤਲਬ ਸ਼ਿਵਾਲਿਕ ਰੇਂਜ ਆ ਉਹ ਦੇਖ ਸਾਹਮਣੇ ਕਿੰਨਾ ਵਧੀਆ ਨਜ਼ਾਰਾ ਦੀਦਾ ਦੇਖ ਵਾਹ ਕਿੰਨਾ ਡੈਂਸ ਜੰਗਲ ਆ ਆ ਦੇ
ਇੱਥੇ ਵਿਸ਼ਵਾਸ ਨਹੀਂ ਹੁੰਦਾ ਤੁਸੀਂ ਕਿੱਥੇ ਆ, ਮਤਲਬ ਇੱਦਾਂ ਲੱਗਦਾ ਦੇਖ ਵਿੱਚ ਪਲੇਨ ਥੱਲੇ ਮੈਦਾਨ ਵੀ ਪਲੇਨ 'ਚ ਹੈਗਾ ਆ, ਇੱਦਾਂ ਲੱਗਦਾ ਨਾ ਜਿੱਦਾਂ ਗੋਲਫ ਗਰਾਊਂਡ ਹੁੰਦੀ ਥੱਲੇ। ਬਿਲਕੁਲ ਬਿਲਕੁਲ। ਲਓ ਜੀ ਆ ਗਿਆ ਕੁਕਾਨੇਟ, ਆਹ ਦੇਖ ਇਹ ਆਹ ਰਸਤਾ ਥੱਲੇ ਨੂੰ ਜਾਂਦਾ ਆਹ ਵਾਲਾ, ਪਰ ਇੱਥੋਂ ਜਾਣਾ ਨਹੀਂ ਆਪਾਂ, ਪਹਿਲਾਂ ਪਿੰਡ ਦਿਖਾਉਂਦੇ ਹਾਂ। ਆ ਜਾ ਉਹ ਲਾ ਦੇ ਪਿੰਡ ਆ ਕੁਕਾਨੇਟ, ਇਹ ਐਲੀਮੈਂਟਰੀ ਸਕੂਲ ਕੁਕਾਨੇਟ। ਮੈਂ ਜਦੋਂ ਲਾਸਟ ਟਾਈਮ ਦੀ ਵੀਡੀਓ ਬਣਾਈ ਉਹ 'ਚ ਪਿੰਡ ਨਹੀਂ ਕਵਰ ਕੀਤਾ, ਇਹ ਰਾਧਾ ਸਾਮੀ ਸਤਸੰਗ ਪਿਆ ਸਾ ਟੋਨ ਦਾ ਸਾਰਾ ਨਾ ਥੱਲੇ ਬਣਾ ਕੇ। ਹਾਂ ਰਾਈਟ, ਸਤਿ ਸ਼੍ਰੀ ਅਕਾਲ ਭਾਅ ਜੀ। ਸਤਿ ਸ਼੍ਰੀ ਅਕਾਲ ਜੀ। ਇਹ ਆਪਣਾ ਕੁਕਾਨੇਟ ਪਿੰਡ ਹੀ ਆ ਨਾ ਇਹ? ਹਾਂਜੀ। ਇਹ ਕਿੱਡਾ ਕੁ ਪਿੰਡ ਆ ਜੀ? ਸਰ ਹੈਗਾ ਹੀ ਹੈ ਇਹ, ਯਾਨੀ 300-400 ਕਿੱਲਾ ਹੋਣੀ ਹੈ ਜਗ੍ਹਾ, ਕਾਫੀ ਇਹ ਤੋਂ ਵੱਧ ਹੀ ਹੋਊਗੀ, ਘੱਟ ਨਹੀਂ ਹੋਣੀ। ਬੋਟ ਕਿੰਨੀ ਕੁ? ਬੋਟ 250 ਹੈਗੀ ਹੈ, 250 ਪਾਉਂਦੇ ਨੇ। ਮੈਂ ਨਾ ਐਕਚੁਅਲੀ ਆਇਆ ਇੱਥੇ ਪਹਿਲਾਂ ਵੀ, ਤੇ ਥੱਲੇ ਜਿੱਦਾਂ ਖੱਡ ਥਾਣੀ ਗਿਆ ਸੀ ਮੈਂ, ਤੇ ਉੱਥੇ ਆਪਣੇ ਲੋਅਰ ਦੇਰੀਆਂ, ਉਸ ਖੱਡ ਨੂੰ ਦਿਖਾਉਂਦੇ ਅੱਗੇ ਨੂੰ ਚਲੇ ਗਿਆ ਅਪਰ ਦੇਰੀਆਂ ਨੂੰ। ਮੈਂ ਤੈਨੂੰ ਤਾਂ ਪੁੱਛ ਰਿਹਾ ਵੀ ਇੱਥੇ ਜਿੱਦਾਂ ਤੁਸੀਂ ਕਹਿੰਦੇ 250 ਘਰ ਹੋਣਗੇ ਹੈ ਨਾ, 700-800-900 ਵੋਟ ਆ ਲਗਭਗ, ਤੇ ਇਹ ਕਿੰਨੇ ਕੁ ਏਰੀਏ ਦੇ ਵਿੱਚ ਇੱਦਾਂ ਪਿੰਡ ਫੈਲਿਆ ਇਹ ਟੋਟਲ ਏਰੀਆ, ਕਿਉਂਕਿ ਇੱਥੇ ਹਰ ਜਗ੍ਹਾ ਤਾਂ ਘਰ ਨਹੀਂ ਹੈਗੇ। ਟੋਟਲ ਏਰੀਆ ਮੈਂ ਤੁਹਾਨੂੰ ਦੱਸਤਾ ਵੀ, ਯਾਨੀ ਕਿ 3-4 ਹਜ਼ਾਰ ਕਿੱਲਾ ਜਗ੍ਹਾ ਤੁਸੀਂ ਲਾ ਲਓ। 4 ਹਜ਼ਾਰ? ਹਾਂਜੀ ਹਾਂਜੀ, 2-2.5 ਹਜ਼ਾਰ ਕਿੱਲਾ, 3-4 ਹਜ਼ਾਰ ਕਿੱਲੇ ਦੇ ਲਗਭਗ ਜਗ੍ਹਾ ਹੋਣੀ। ਜਗ੍ਹਾ ਕਾਫੀ ਹੈ ਜ਼ਮੀਨ, ਕਿਉਂਕਿ ਕੁਕਾਨੇਟ ਦਾ ਏਰੀਆ 3-4 ਹਜ਼ਾਰ ਸਰਕਾਰੀ ਹੈ ਨਹੀਂ ਨਾ ਜਗ੍ਹਾ, ਸਰਕਾਰੀ ਥੋੜ੍ਹੀ ਥੋੜ੍ਹੀ ਹੋਊਗੀ ਕਿਤੇ। ਅੱਛਾ। ਤੇ ਜਿੱਦਾਂ ਇੱਧਰ ਥਾਣਾ ਪੈ ਗਿਆ, ਇੱਧਰ ਮਨੋਤਾ ਵਗੈਰਾ, ਇੱਧਰ ਤਾਂ ਸਰਕਾਰੀ ਪੈਂਦੀ ਹੈ ਸਾਰੀ, ਕਾਰਪੋਰੇਸ਼ਨ ਹੀ ਹੈ ਟੋਟਲ। ਅੱਛਾ। ਤਾਂ ਇੱਧਰ ਮਾਲਕੀ ਹੈ ਟੋਟਲ, ਤੁਸੀਂ ਸਮਝ ਲਓ ਕਿ 70-80% ਟੋਟਲ ਮਾਲਕੀ ਹੈ। ਮਤਲਬ ਜੇ ਅਸੀਂ ਸਾਰਾ ਪਿੰਡ ਘੁੰਮਣਾ ਹੋਵੇ, ਮਤਲਬ ਇੱਕ ਰੋਡ ਦੇ ਉੱਤੇ ਸਾਰੇ ਘਰ ਪੈਂਦੇ ਜਾਂ ਜਿੱਦਾਂ ਵਿੱਚ ਵਿੱਚ ਪਹਾੜੀਆਂ ਚੜ ਚੜ ਕੇ? ਛੋਟੇ ਛੋਟੇ ਮੱਲੇ ਵੀ ਹੈਗੇ ਨੇ, ਆ ਨਾਲ ਪਿੱਛੇ ਸਲੈਬ ਗਈ ਹੈ, ਉੱਪਰ ਨੂੰ ਚੜੀ ਹੈ ਸਤਸੰਗ। ਹਾਂ, ਉੱਪਰ ਚੜੀ ਸਤਸੰਗ ਕਰਨ ਉੱਥੇ ਘਰ ਵੀ ਹੈਗੇ ਆ। ਹਾਂਜੀ, ਉੱਪਰ ਵੀ ਘਰ ਹੈਗੇ। ਅੱਛਾ ਅੱਛਾ। ਇੱਦਾਂ ਅੱਗੇ ਜਾ ਕੇ ਮਤਲਬ ਪਿੰਡ ਪੂਰਾ ਵਧੀਆ ਤਰੀਕੇ ਨਾਲ ਦਿਖਾਇਆ ਜਾ ਸਕਦਾ, ਫਿਰ ਦਿਖਾਉਂਦੇ ਇਹਨੂੰ। ਹਾਂਜੀ ਹਾਂਜੀ। ਤੇ ਇੱਥੇ ਜ਼ਮੀਨ ਲੈਣੀ ਹੋਵੇ ਤਾਂ ਜ਼ਮੀਨ ਦਾ ਰੇਟ ਕੀ ਆ? ਕੋਈ ਇੱਛੁਕ ਹੋਏਗਾ ਉਹ ਪੁੱਛਦੇ। ਜ਼ਮੀਨ ਸਰ ਹੁਣ ਤੁਸੀਂ, ਮੈਂ ਹੁਣ ਮੇਰੇ ਕੋਲੋਂ ਲੈਣੀ ਹੈ, ਮੈਂ ਤਾਂ ਫਿਰ ਹੁਣ ਤੁਹਾਨੂੰ ਉਸ ਹਿਸਾਬ ਨਾਲ ਹੀ ਦੱਸਣੀ ਹੈ ਨਾ, ਜਿੱਦਾਂ ਹੁਣ ਰੋਡ ਤੇ ਤੁਹਾਨੂੰ ਉਦਾਂ ਕੋਈ ਰੇਟ ਅਲੱਗ ਮਿਲੂਗਾ, ਯਾਨੀ ਕਿ ਸਾਈਡ ਨੂੰ ਲੈਣੀ ਹੋਵੇ ਪਿੱਛੇ ਨੂੰ ਅਲੱਗ ਮਿਲੂਗਾ ਰੇਟ। ਕਿੱਦਾਂ? ਥੋੜਾ ਜਿਹਾ ਅੰਦਾਜ਼ਾ ਜਿਹਾ। ਯਾਨੀ ਕਿ ਸਾਈਡ ਨੂੰ ਲੈਣੀ ਹੋਵੇ ਤਾਂ 12-14 ਹਜ਼ਾਰ ਰੁਪਇਆ ਕਨਾਲ, ਯਾਨੀ ਕਿ ਸਮਝ ਲਓ ਤੁਸੀਂ 1.5 ਲੱਖ ਰੁਪਇਆ ਕਿੱਲਾ। ਅੱਛਾ, ਉਹ ਪਰਮਿਸ਼ਨ ਲੱਗਦੀ ਆ ਫੇਰ। ਚਲੋ ਠੀਕ ਆ, ਆਪਾਂ ਇੱਕ ਭਰਾ ਨੇ ਕਦੀ ਖੱਡ ਨਹੀਂ ਦੇਖੀ, ਠੀਕ ਹੈ, ਤੈਨੂੰ ਖੱਡ ਦਿਖਾ ਕੇ ਲਿਆਉਣਾ। ਐਲੀਮੈਂਟਰੀ ਸਕੂਲ ਤਾਂ ਮੈਂ ਪਹਿਲੀ ਵਾਰੀ ਦੇਖਿਆ ਇੱਥੇ, ਸਰਕਾਰੀ ਐਲੀਮੈਂਟਰੀ ਸਕੂਲ। ਬਲਾਕ ਭੂੰਗਾ ਪੈਂਦਾ ਇਹ, ਆਹ ਦੇ ਆਹ ਦੇ। ਲਓ ਜੀ, ਜਿੰਨੀ ਵਾਰੀ ਵੀ ਆਏ ਹਾਂ ਨਾ ਆਪਾਂ ਇੱਥੇ ਤੱਕ ਆਏ ਹਾਂ, ਤਾਂ ਇੱਥੋਂ ਆ ਦੇ। ਸਤਿ ਸ਼੍ਰੀ ਅਕਾਲ ਜੀ ਭਾਅ ਜੀ, ਕੀ ਹਾਲ ਜੀ? ਲਓ ਜੀ, ਭਾਅ ਪਰਚੀ ਹੈ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਪਤਾ ਲੱਗ ਗਿਆ ਜੀ, ਪਰਚੀ ਆ। ਬਸ ਠੀਕ ਆ। ਹੁਣ ਕਿੱਦਾਂ ਦਾ ਆ ਭਾਅ ਜੀ ਇੱਥੇ? ਹੁਣ ਸਹੀ ਆ ਭਾਅ ਜੀ।
ਸਹੀ ਆ ਬਹੁਤ ਫਰਕ ਆ ਪਹਿਲਾਂ ਨਾਲੋਂ ਬਹੁਤ ਵਧੀਆ ਬਹੁਤ ਗੁੱਟਿਆ ਬਹੁਤ ਵਧੀਆ ਗੱਲ ਆ ਇਹੀ ਤਾਂ ਚੀਜ਼ ਚਾਹੀਦੀ ਸੀ ਬਿਲਕੁਲ ਜੀ ਮੈਂ ਇੱਥੇ ਆਉਂਦੇ ਨੇ ਵੀ ਕਈ ਵਾਰੀ ਕਿਹਾ ਵੀ ਇੱਥੇ ਕੁਛ ਹੋਣਾ ਚਾਹੀਦਾ ਸੀ ਇਦਾਂ ਦਾ ਵਧੀਆ ਗੱਲ ਆ ਤੇ ਜਿਹੜਾ ਹੁਣ ਜਿੱਦਾਂ ਤੁਹਾਡਾ ਪਰਚੀ ਸਿਸਟਮ ਆ ਹਾਂਜੀ ਇਹ ਜਿਹੜਾ ਤੁਸੀਂ ਪਰਚੀ ਕੱਟਦੇ ਕਿੱਥੇ ਜਾਂਦਾ ਪੈਸਾ ਇਹ ਮਹਿਕਮੇ ਨੂੰ ਜਾਂਦਾ ਜੀ ਕਿਹੜੇ ਜੰਗਲਾਤ ਮਹਿਕਮੇ ਨੂੰ ਹਾਂਜੀ ਹਾਂਜੀ ਮਹਿਕਮਾ ਪਲੱਸ ਆਪਣੀ ਕਮੇਟੀ ਇੱਕ ਪਿੰਡ ਦੀ ਕਮੇਟੀ ਐਪੀਸੀ ਕਮੇਟੀ ਆ ਬਹੁਤ ਸੋਹਣੀ ਗੱਲ ਬਹੁਤ ਸੋਹਣਾ ਕੀਤਾ ਜੀ ਮੈਨੂੰ ਇਹ ਗੱਲ ਚੰਗੀ ਲੱਗੀ ਆ ਕੇ ਨਾ ਜਿੱਦਾਂ ਆਹ ਵੀ ਜਿਹੜਾ ਸਿਸਟਮ ਲਾਇਆ ਆਹ ਵਾਲਾ ਇਹ ਪਕੌੜੇ ਪਕੌੜੇ ਕੱਢਦੇ ਇੱਥੇ ਹੈ ਨਾ ਨਹੀਂ ਇਹ ਕੋਈ ਚੀਜ਼ ਅੰਦਰ ਨਹੀਂ ਲਾਈ ਕਿਤੇ ਅੰਦਰ ਮੈਂ ਉੱਦਾਂ ਇੱਕ ਚੀਜ਼ ਸੋਚੀ ਸੀ ਵੀ ਅੰਦਰ ਜੇ ਕਿਤੇ ਜਿੱਦਾਂ ਮੈਗੀ ਵਗੈਰਾ ਤੇ ਜਿੱਦਾਂ ਲੋਕੀ ਪਹਾੜਾਂ 'ਚ ਜਾ ਕੇ ਖਾਂਦੇ ਬੜੇ ਸ਼ੌਂਕ ਨਾਲ ਜੇ ਇੱਥੇ ਵੀ ਅੰਦਰ ਲੱਗੀ ਹੋਵੇ ਨਾ ਕਿਤੇ ਸਿਰਫ ਇੱਕ ਰੈਸਟੋਰੈਂਟ ਹੀ ਨੀ ਛੋਟੇ ਮੋਟੇ ਉਹ ਵੀ ਲੱਗਣ ਖੋਪਚੇ ਜੇ ਹਾਂ ਬਸ ਉਹ ਜਿੱਦਾਂ ਛੋਟੇ ਛੋਟੇ ਹੁੰਦੇ ਨਾ ਬਹੁਤ ਸੋਹਣਾ ਸਾਨੂੰ ਇਸ ਆਪਣੇ ਪੰਜਾਬ ਦੇ ਏਰੀਏ ਤੇ ਬੜਾ ਮਾਣ ਹੁੰਦਾ ਦੇਖ ਕੇ ਬਹੁਤ ਚੰਗਾ ਲੱਗਦਾ ਇਹ ਭਰਾ ਪਹਿਲੀ ਵਾਰੀ ਆਇਆ ਮੈਨੂੰ ਦਿਖਾਉਣ ਲਿਆ ਸਿਰਫ ਖੱਡ ਕਿੰਨੀ ਪਰਚੀ ਆ ਭਾਜੀ ਪਰਚੀ ਦੀ ਮੈਂ ਤੁਹਾਨੂੰ ਪੁੱਛਿਆ ਨੀ ਕਿੰਨੀ ਆ ਇੱਥੇ ਮੋਟਰਸਾਈਕਲ ਦੀ ਗੱਡੀ ਦੀ 300 ਆ ਜੀ ਗੱਡੀ 300 ਆ ਹਾਂਜੀ ਇਹ ਇੱਕੋ ਦਿਨ ਲਈ ਵੈਲਿਡ ਹੋਣੀ ਆ ਇੱਕੋ ਦਿਨ ਲਈ 24 ਘੰਟੇ ਜਿੱਦਾਂ 24 ਘੰਟੇ ਲਈ ਹਾਂਜੀ ਗੱਡੀ ਦੀ ਜ਼ਿਆਦਾ ਹੈਗੀ ਤਾਂ ਜ਼ਿਆਦਾ ਹੁਣ ਜੋ ਉਹਨਾਂ ਨੇ ਨਿਰਧਾਰਿਤ ਕੀਤੀ ਹੈ ਜੀ ਉਹ ਬੋਰਡ ਲੱਗਾ ਤੁਸੀਂ ਉਹ ਵੀ ਵਿੱਚ ਐਡ ਕਰ ਦਿਓ ਗੱਡੀ ਹਾਂ ਉਹ ਬੋਰਡ ਅੱਛਾ ਪ੍ਰਾਈਸ ਲਿਖੇ ਕਿਤੇ ਉਦਾਂ ਬਿਲਕੁਲ ਜੀ ਬਿਲਕੁਲ ਕਿਤੇ ਉਹਦੇ ਉੱਤੇ ਲਿਖਿਆ ਹਾਂਜੀ ਸਭ ਕੁਝ ਲਿਖਿਆ ਅੱਛਾ ਮੈਂ ਗੱਡੀ ਦੀ 200 ਸੁਣਿਆ ਸੀ ਉਦਾਂ ਬਾਕੀ ਚਲੋ ਨਹੀਂ ਨਹੀਂ ਅੱਛਾ ਆਇਆ ਲਓ ਜੀ ਹਾਂ ਕਾਰ ਜੀਪ ਜਾਂ ਹੋਰ 300 ਮੋਟਰਸਾਈਕਲ ਜਾਂ ਸਕੂਟਰ 100 ਸਾਈਕਲ ਦੀ 0 ਸਾਈਕਲ ਤੇ ਇੱਦਾਂ ਬਜੀ ਜਿਹਦਾ ਸਾਈਕਲਿੰਗ ਕਰਨ ਆਣਾ ਉਹਨਾਂ ਨੂੰ ਫਿਰ ਡੀਐਫਓ ਸਾਹਿਬ ਤੋਂ ਪਰਮਿਸ਼ਨ ਚਾਹੀਦੀ ਆ ਸਾਈਕਲਿੰਗ ਵਾਲੇ ਪਰਮਿਸ਼ਨ ਲੈ ਕੇ ਆਉਂਦੇ ਆ ਜਿੱਦਾਂ ਬਹੁਤ ਸਾਰੇ ਸਾਈਕਲ ਆਉਂਦੇ ਆ ਸਾਈਕਲਿੰਗ ਹਾਂ ਆਉਂਦੇ ਜਲੰਧਰੋਂ ਆਉਂਦੇ ਆ ਹੁਸ਼ਿਆਰਪੁਰ ਤੋਂ ਆਉਂਦੇ ਆ ਨਹੀਂ ਫਿਰ ਜੇ ਇਦਾਂ ਆ ਜਾਣ ਉਦਾਂ ਹੀ ਆ ਜਾਣ ਇੱਥੇ ਫਿਰ ਉਹਨਾਂ ਨੂੰ ਪਤਾ ਹੀ ਨਾ ਹੋਵੇ ਮੰਨ ਲਓ ਸਾਈਕਲ ਲੈ ਕੇ ਆ ਗਏ ਉਦਾਂ ਹੀ ਹਾਂਜੀ ਫਿਰ ਆਪਾਂ ਜਾਣਦੇ ਇਦਾਂ ਨਾ ਸਰ ਜਿਹੜੇ ਸਾਈਕਲਿੰਗ ਕਰਦੇ ਆ ਨਾ ਬੰਦੇ ਉਹ ਕੋਈ ਸਾਡੇ ਵਰਗੇ ਤਾਂ ਹੁੰਦੇ ਨਹੀਂ ਦਿਹਾੜੀਦਾਰ ਹਨਾ ਨਹੀਂ ਮੈਂ ਪਹਿਲੇ ਗੱਲ ਕਰਕੇ ਆਉਂਦੇ ਆ ਤਕਰੀਬਨ ਸਾਰੇ ਮੈਂ ਹੁਣ ਤਾਂ ਬੰਦੇ ਪਹਿਲਾਂ ਵੀ ਓਕੇ ਉਹ ਗੱਲ ਕਰਕੇ ਹੀ ਆਉਂਦੇ ਆ ਜੀ ਵੈਸੇ ਗੱਲ ਕਰਕੇ ਆਉਂਦੇ ਜਿਆਦਾ ਕਿਉਂਕਿ ਜੇ ਤੱਕ ਆਉਂਦੇ ਆ ਬੰਦੇ ਗੱਡੀਆਂ 'ਚ ਆਪਾਂ ਉਹਨਾਂ ਨੂੰ ਦੱਸ ਦੇਈਦਾ ਵੀ ਇੱਦਾਂ ਇੱਦਾਂ ਜੀ ਇਹਦਾ ਪ੍ਰੋਸੈਸ ਇਹ ਆ ਅਤੇ ਉਹ ਡੀਐਫਓ ਸਾਹਿਬ ਨਾਲ ਗੱਲ ਕਰਕੇ ਪਰਮਿਸ਼ਨ ਲੈ ਕੇ ਫਿਰ ਆਉਂਦੇ ਆ ਜੀ ਅੱਗੇ ਅੱਛਾ ਹਾਂਜੀ ਚਲੋ ਸਹੀ ਆ ਬਹੁਤ ਸੋਹਣਾ ਆਪਾਂ ਹੁਣ ਚਲੋ ਅੰਦਰ ਦੇਖ ਆਉਂਦੇ ਹਾਂ ਜ਼ਰੂਰ ਜੀ ਅਤੇ ਇੱਕ ਚੀਜ਼ ਦੱਸੋ ਇਹ ਖੱਡ ਮੈਂ ਬਹੁਤ ਹੀ ਮੈਂ ਉੱਦਾਂ ਤਾਂ ਗਿਆ ਤਾਂ ਅਪਰ ਦੇਰੀਆਂ ਵੀ ਗਿਆ ਆ ਅੱਛਾ ਜੀ ਮੈਂ ਚੀਜ਼ ਜਿਹੜੀ ਦੇਖਣਾ ਚਾਹੁੰਦਾ ਨਾ ਅੱਜ ਜਿਹੜੀ ਦਿਖਾਉਣਾ ਵੀ ਚਾਹੁੰਦਾ ਭਰਾ ਨੂੰ ਪਾਣੀ ਕਿੱਥੋਂ ਆਉਂਦਾ ਆ ਇਹ ਤੁਸੀਂ ਫਿਰ ਸ਼ੁਰੂਆਤ ਨੂੰ ਜਾਣਾ ਜੀ ਇਹ ਪਹਾੜਾਂ 'ਚੋਂ ਤੁਹਾਨੂੰ ਆਪ ਹੀ ਮਿਲ ਜਾਣਾ ਸਰ ਕਿੱਧਰ ਨੂੰ ਇਹ ਤੁਸੀਂ ਉੱਤੇ ਨੂੰ ਜਾਣਾ ਪੈਦਲ ਜਾਣਾ ਪੈਣਾ ਥੋੜਾ ਪੈਦਲ ਜਾਣਾ ਪੈਣਾ ਅੱਗੇ ਝਰਨਾ ਵੀ ਟੱਕਰ ਜਾਣਾ ਤੁਹਾਨੂੰ ਝਰਨਾ ਕਿੱਥੇ ਦਾ ਉਹ ਤੁਹਾਨੂੰ ਇੱਦਾਂ ਹੀ ਟੱਕਰ ਜਾਣਾ ਤੁਸੀਂ ਪਾਣੀ ਪਾਣੀ ਜਾਣਾ ਉੱਤੇ ਜਾ ਕੇ ਵਾਟਰ ਸਪਲਾਈ ਆਉਣੀ ਆ ਹਾਂ ਉਹਦਾ ਵਾਟਰ ਸਪਲਾਈ ਲੈਫਟ ਲੈਣਾ ਵਾ ਲੈਫਟ ਲੈਣਾ ਉੱਥੇ ਕੋਈ ਵੀ ਲੋਕਲ ਟੱਕਰ ਗਿਆ ਤੁਹਾਨੂੰ ਉਹਨੂੰ ਪੁੱਛ ਲੈਣਾ ਜੀ ਕਿੱਥੇ ਜਾਣਾ ਜੀ ਅੱਛਾ ਉਹਨੇ ਤੁਹਾਨੂੰ ਦੱਸਣਾ ਵੀ ਕਿਉਂਕਿ ਤੁਸੀਂ ਇੱਦਾਂ ਲੱਭਣ ਲੱਗੇ ਤੁਹਾਨੂੰ ਨਹੀਂ ਲੱਭਣਾ ਜੀ ਮੈਂ ਸਮਝ ਗਿਆ ਗੱਲ ਹਾਂਜੀ ਸਮਝ ਗਿਆ ਚਲੋ ਸਹੀ ਆ ਠੀਕ ਆ ਥੈਂਕ ਯੂ ਭਾਜੀ ਓਕੇ ਆਜੋ ਭਾਜੀ ਫੜ ਲਓ ਬੂਟ ਲਾ ਲਈਏ ਬੂਟ ਕੀ ਕਾਨੂੰ ਲਾਉਣੇ ਭੇਜਣੇ ਤਾਂ ਹੈਗੇ ਕਿੱਥੇ ਰੱਖਣੇ ਬੂਟ ਇੱਥੇ ਇੱਥੇ ਰੱਖਣੇ ਇੱਥੇ ਰੱਖ ਦੇ ਹੈ ਇੱਥੇ ਰੱਖ ਜਾਂਦਾ ਨੰਗੇ ਪੈਰ ਨਿਕਲ ਜਾ ਚਲੋ ਨੰਗੇ ਪੈਰ ਚੱਲ ਪੈਣ ਠੀਕ ਹੈ ਚੱਲ ਪਈ ਨੰਗੇ ਪੈਰ ਕੋਈ ਹਾਂਜੀ ਹਾਂਜੀ ਕੋਈ ਹੈ ਨਾ ਚਲੋ ਇੱਥੇ ਰੱਖ ਲਓ ਕਿਤੇ ਸਾਈਡ ਤੇ ਕਿੱਥੇ ਕਿ ਰੱਖੀ ਆ ਅੰਦਰ ਆ ਦੀ ਖੋਖੇ ਚ ਕਿਤੇ ਇੱਥੇ ਰੱਖ ਦੀ ਜੀ ਨਹੀਂ ਜਿੱਥੇ ਤੁਹਾਨੂੰ ਵੀ ਸਹਿਗੇ ਸੇਫ ਰਹਿਣਗੇ ਇੱਥੇ ਰੱਖ ਦੂ ਚਲੋ ਠੀਕ ਆ ਆ ਜਾ ਨਹੀਂ ਨਾਲ ਕਾਲੇ ਟੰਗਰੇ ਭੇਜਣੇ ਆ ਫੇ ਵੀ ਪਾਣੀ ਪੈ ਕੇ ਭਾਜੀ ਇੱਥੇ ਲਾ ਲਾ ਕੋਈ ਨਹੀਂ ਹੁਣ ਕਿਦਾਂ ਛੋਟੂ ਜੇ ਪਾ ਕੇ ਜਾਣਾ ਪਾ ਕੇ ਦੇਖ ਲਾ ਭੇਜਣੇ ਹੀ ਆ ਉਹ ਪੈਰ ਉਦਾਂ ਹੋ ਜਾਣੇ ਉਹ ਹਾਂ ਲਾ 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 ਲਓ ਜੀ ਬੂਟ ਲਾ ਤੇ ਇੱਥੇ ਭੇਜਣ ਨਾਲੋਂ ਲਓ ਜੀ ਮਨਦੀਪ ਸਿਆ ਕਰੋ ਸ਼ੁਰੂਆਤ ਲੈ ਬਈ ਤੁਹਾਨੂੰ ਖੱਡ ਦਾ ਨਜ਼ਾਰਾ ਦਿਖਾਉਂਦੇ ਅੱਗੇ ਅੱਗੇ ਓਹੋ ਤੁਸੀਂ ਕਹੋਗੇ ਕਿੱਥੇ ਆ ਗਏ ਹਾਂ
ਪਾਣੀ ਬਹੁਤ ਠੰਡਾ ਪਾਣੀ ਠੰਡਾ ਨਾ